ਸਤਿ ਸ਼੍ਰੀ ਅਕਾਲ ਜੀ, ਵੈਲਕਮ ਬੈਕ ਟੂ ਮਾਈ ਚੈਨਲ। ਕਿਵੇਂ ਹੋ ਤੁਸੀਂ ਸਾਰੇ? ਆਈ ਹੋਪ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਚਲੋ, ਅੱਜ ਜਿਹੜਾ ਮੈਂ ਅੱਜ ਟੌਪਿਕ ਲੈ ਕੇ ਆਇਆ ਉਹ ਆਪਣਾ, ਤੁਹਾਨੂੰ ਪਤਾ ਜਿਵੇਂ ਆਪਣੀ ਸੀਰੀਜ਼ ਚੱਲ ਰਹੀ ਹੈ ਕੈਨਨ 200D2 ਦੇ ਬਾਰੇ, ਠੀਕ ਹੈ? ਉਸਦੇ ਰਿਲੇਟਡ ਹੀ ਹਜੇ ਟੌਪਿਕਸ ਆਉਣਗੇ ਆਪਣੇ। ਅੱਜ ਦਾ ਜਿਹੜਾ ਟੌਪਿਕ ਹੈ ਆਪਣਾ ਹੈ ਜਿਹੜੇ, ਮਤਲਬ ਇਹ ਆਟੋ ਮੋਡ ਦੇ ਉੱਤੇ ਹੀ ਹੈ। ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਆਟੋ ਮੋਡ ਬਾਰੇ ਮੈਂ ਐਕਸਪਲੇਨ ਕੀਤਾ ਸੀ, ਬਟ ਜਿਹੜੇ ਅੱਜ ਮੈਂ ਤੁਹਾਨੂੰ ਦੋ ਮੋਡ ਐਕਸਪਲੇਨ ਕਰਨ ਜਾ ਰਿਹਾ ਉਹ ਇੱਕ ਟਾਈਪ ਦੇ ਆਟੋ ਮੋਡ ਹੀ ਨੇ, ਬਟ ਉਹਨਾਂ ਦੇ ਵਿੱਚ ਫਿਲਟਰਸ ਨੇ। ਤੁਹਾਨੂੰ ਉਹਦੇ ਵਿੱਚ ਕੁਛ ਵੀ ਨਹੀਂ ਕਰਨ ਦੀ ਲੋੜ, ਉਹਦੇ ਵਿੱਚ ਫਿਲਟਰਸ ਨੇ। ਜਿਹੜਾ ਬਿਗਨਰ ਬੰਦਾ ਹੁੰਦਾ ਜਸਟ ਕਲਿੱਕ ਕਰੋ ਫਿਲਟਰ ਨੂੰ, ਆਪਣੀ ਫੋਟੋ ਵਾਸਤੇ ਜਿਵੇਂ ਵੀ ਹੈ ਉਹ ਸਾਰਾ ਆਪਣਾ ਆਪ ਹੀ ਸੈਟਿੰਗ ਬਿਠਾ ਲੈਂਦਾ, ਠੀਕ ਹੈ? ਉਸ ਤੋਂ ਅਗਲੀ ਗੱਲ, ਅੱਜ ਤੁਹਾਨੂੰ ਮੈਂ ਇੱਕ ਹੋਰ ਕੀ ਚੀਜ਼ ਦੱਸੂੰਗਾ ਕਿ ਇਸਦੇ ਆਟੋਮੈਟਿਕ ਮੋਡ ਦੇ ਮੈਨਿਊ ਦੇ ਵਿੱਚ ਕੀ ਹੁੰਦਾ ਉਹ ਦੱਸੂ, ਅਤੇ ਕਿਹੜੀ ਸੈਟਿੰਗ ਕਿਵੇਂ ਰੱਖਣੀ ਹੈ। ਨਾਲੇ ਤੀਜੀ ਅਤੇ ਸਭ ਤੋਂ ਇੰਪੋਰਟੈਂਟ ਗੱਲ ਇਹਦੇ ਵਿੱਚ, ਉਹ ਚੀਜ਼ ਤੁਹਾਨੂੰ ਅੱਜ ਮੈਂ ਦੱਸਣ ਜਾ ਰਿਹਾ, ਸੀਕ੍ਰੇਟ ਹੈ ਬਹੁਤ ਤਗੜਾ, ਅਤੇ ਵੀਡੀਓ ਪੂਰੀ ਦੇਖੋਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਚੀਜ਼ ਹੈ। ਬਟ ਮੈਂ ਤੁਹਾਨੂੰ ਇੱਕ ਹਿੰਟ ਦੇ ਦਿੰਦਾ ਉਹ ਕੀ ਚੀਜ਼ ਹੈ, ਉਹ ਹੈਗੀ ਵੀਡੀਓ ਦੇ ਵਿੱਚ ਇਮੇਜ ਸਟੈਬਲਾਈਜੇਸ਼ਨ। ਜਦ ਆਪਾਂ ਔਨ ਕਰਦੇ ਹਾਂ ਉਹਦਾ ਕੀ ਨੁਕਸਾਨ ਆ ਆਪਾਂ ਨੂੰ, ਉਹ ਆਪਾਂ ਨੂੰ ਬਹੁਤ ਘੱਟ ਲੋਕ ਦੱਸਦੇ ਹਨ, ਉਹ ਅੱਜ ਮੈਂ ਤੁਹਾਡੇ ਨਾਲ ਜ਼ਰੂਰ ਕਲੀਅਰ ਕਰੂੰ। ਵੀਡੀਓ 'ਚ ਬਣੇ ਰਹੋ। ਚਲੋ ਆਪਾਂ ਹੁਣ ਕਰੀਏ ਵੀਡੀਓ ਸਟਾਰਟ, ਕਰਦੇ ਹਾਂ ਵੀਡੀਓ ਸਟਾਰਟ। ਜਿਵੇਂ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਆਟੋ ਮੋਡ ਦੱਸਦਾ ਸੀ, ਠੀਕ ਹੈ, ਕਿਉਂਕਿ ਬਿਗਨਰ ਬੰਦਾ ਆਟੋ ਮੋਡ ਹੀ ਜ਼ਿਆਦਾ ਚਲਾਉਂਦਾ, ਮੈਨੂਅਲ ਤਾਂ ਨਹੀਂ ਉਹ ਸਿੱਧਾ ਜਾਂਦਾ, ਕਿ ਸਿੱਖਣਾ ਪੈਂਦਾ, ਹਰ ਚੀਜ਼ ਨੂੰ ਟਾਈਮ ਲੱਗਦਾ, ਹੌਲੀ ਹੌਲੀ ਹਰ ਕੋਈ ਹਰ ਚੀਜ਼ ਸਿੱਖ ਜਾਂਦਾ। ਅੱਜ ਆਪਾਂ ਕਰਾਂਗੇ ਆਹ ਦੋ ਮੋਡਸ, SCN ਅਤੇ ਕ੍ਰੀਏਟਿਵ ਫਿਲਟਰ, ਠੀਕ ਹੈ ਜੀ। ਕੈਮਰਾ ਕਰ ਲਿਆ ਆਪਾਂ ਔਨ, ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਕਰਦੇ ਹਾਂ ਸਪੈਸ਼ਲ ਸੀਨ 'ਤੇ। ਇਸ 'ਤੇ ਕੀ ਹੈ, ਇਹਦੇ ਵਿੱਚ ਤੁਹਾਨੂੰ ਅੱਡ ਅੱਡ ਤਰ੍ਹਾਂ ਦੇ, ਮਤਲਬ ਪ੍ਰੀਸੈਟ ਕਹਿ ਲਓ ਜਾਂ ਫੰਕਸ਼ਨਿੰਗ ਕਹਿ ਲਓ, ਤੁਹਾਨੂੰ ਕੁਛ ਨਹੀਂ ਕਰਨ ਦੀ ਲੋੜ। ਪੋਰਟਰੇਟ, ਉਸ ਤੋਂ ਬਾਅਦ ਆਉਂਦਾ ਸਮੂਥ ਸਕਿਨ, ਉਸ ਤੋਂ ਬਾਅਦ ਗਰੁੱਪ ਫੋਟੋ, ਲੈਂਡਸਕੇਪ, ਸਪੋਰਟਸ, ਕਿਡਸ, ਕਲੋਜ਼ ਅਪ, ਫੂਡ, ਕੈਂਡਲ ਲਾਈਟ, ਨਾਈਟ ਪੋਰਟਰੇਟ, ਹੈਂਡ ਹੈਲਡ ਨਾਈਟ ਸੀਨ। ਇਹਦੇ ਵਿੱਚ ਕੀ ਹੁੰਦਾ ਹੈ, ਇਹ ਆਪਣਾ ਕੈਮਰਾ ਕੰਟੀਨਿਊਸਲੀ 4 ਸ਼ੋਟ ਲੈਂਦਾ, ਫਿਰ ਉਹ ਫੋਟੋ ਨੂੰ ਕੰਬਾਈਨ ਕਰਕੇ ਤੁਹਾਨੂੰ ਇੱਕ ਫਾਈਨਲ ਇਮੇਜ ਦੇ ਦਿੰਦਾ। HDR ਬੈਕਲਾਈਟ ਕੰਟਰੋਲ ਆ ਗਿਆ, ਇਹਦੇ ਵਿੱਚ 3 ਸ਼ੋਟ ਲੈਂਦਾ, ਉਵੇਂ ਕੰਬਾਈਨ ਕਰ ਲੈਂਦਾ, ਅਤੇ ਬਾਕੀ ਇਹ ਉਹੀ ਨੇ, ਠੀਕ ਹੈ। ਇੱਕ ਵਾਰ ਮੋਡ ਦੁਬਾਰਾ ਦੇਖ ਲਓ। ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਇਹਦੇ ਅਗਲੇ ਮੋਡ ਦੀ, ਕ੍ਰੀਏਟਿਵ ਫਿਲਟਰਸ। ਇਸਦੇ ਵਿੱਚ ਕੀ ਹੈ, ਤੁਹਾਨੂੰ ਅੱਡ ਅੱਡ ਤਰ੍ਹਾਂ ਦੇ ਫਿਲਟਰ ਦਿੱਤੇ ਹੋਏ ਨੇ। ਗ੍ਰੇਨੀ ਹੋ ਗਿਆ, ਬਲੈਕ ਐਂਡ ਵਾਈਟ, ਮਤਲਬ ਗ੍ਰੇਨੀ ਬਲੈਕ ਐਂਡ ਵਾਈਟ। ਆਪਾਂ ਇਹਦੇ ਵਿੱਚ ਇਹਦੀ ਪਾਵਰ ਘਟਾ ਵਧਾ ਸਕਦੇ ਹਾਂ, ਜਿਵੇਂ ਮੈਂ ਫੁੱਲ ਉਸ 'ਤੇ ਕਰਤਾ, ਅਤੇ ਤੁਹਾਨੂੰ ਮੈਂ ਫੋਟੋ ਦਿਖਾਉਂਦਾ। ਆਪਣਾ ਪਿਆ ਸਬਜੈਕਟ, ਇਹਦੇ ਵਿੱਚ ਗ੍ਰੇਨਸ ਆਉਂਦੇ ਨੇ ਥੋੜ੍ਹੇ ਜਿਹੇ, ਅਤੇ ਉਸ ਤੋਂ ਅਗਲਾ ਤੁਹਾਨੂੰ ਮੈਂ ਦੱਸਦਾ। ਉਸ ਤੋਂ ਅਗਲਾ ਆਪਣਾ ਮੋਡ ਆਉਂਦਾ ਜੀ ਸੋਫਟ ਫੋਕਸ, ਸੋਫਟ ਰੱਖਦਾ ਹੈ ਥੋੜ੍ਹੀ ਪਿਕਚਰ, ਫਿਸ਼ ਆਏ, ਇਹ ਮੋਡ ਮਤਲਬ ਵਧੀਆ। ਆਹ ਦੇਖੋ, ਇਹਦੇ ਵਿੱਚ ਫਿਸ਼ ਆਏ ਇਫੈਕਟ ਮਿਲਦਾ ਤੁਹਾਨੂੰ, ਠੀਕ ਹੈ। ਹੁਣ ਆਪਾਂ ਨੈਕਸਟ ਮੋਡ 'ਤੇ ਚੱਲਦੇ ਹਾਂ, ਵਾਟਰ ਪੇਂਟਿੰਗ ਇਫੈਕਟ ਆ ਗਿਆ। ਇਹਦੇ ਵਿੱਚ ਤੁਹਾਡੀ ਫੋਟੋ ਮਤਲਬ ਹਜੇ ਕਲੀਅਰ ਨਹੀਂ ਆ ਰਹੀ ਇਹਦੇ ਵਿੱਚ। ਟੋਏ ਕੈਮਰਾ ਇਫੈਕਟ ਆ ਗਿਆ, ਮਿਨੀਏਚਰ ਇਫੈਕਟ। ਜਿਹੜੀ ਚੀਜ਼ ਆ ਦੋ ਲਾਈਨਸ ਦੇ ਵਿੱਚ ਹੋਊਗੀ ਉਹ ਫੋਕਸ 'ਚ ਹੋਊਗੀ, ਬਾਕੀ ਇਸਨੇ ਸਾਰਾ ਬਲਰ ਕਰ ਦੇਣਾ। ਉਸ ਤੋਂ ਅਗਲਾ ਇਫੈਕਟ ਆ ਗਿਆ HDR ਆਰਟ ਸਟੈਂਡਰਡ, 3 ਸ਼ੋਟ ਲਊਗਾ ਕੰਟੀਨਿਊਸ HDR ਦੇ ਵਿੱਚ, ਮਤਲਬ ਫੋਟੋ ਤੁਹਾਨੂੰ ਤਿਆਰ ਕਰਕੇ ਦੇ ਦੂ। ਉਸ ਤੋਂ ਬਾਅਦ ਆਉਂਦਾ HDR ਆਰਟ ਵਿਵਡ, ਇਹਦੇ ਵਿੱਚ ਵੀ 3 ਸ਼ੋਟ ਲਊਗਾ, ਬਟ ਜਿਹੜੇ ਇਹਦੇ ਵਿੱਚ ਕਲਰਸ ਹੋਣਗੇ ਸਟਰੋਂਗ ਹੋਣਗੇ, ਥੋੜ੍ਹੇ ਜਿਹੇ ਵਿਵਡ ਹੋਣਗੇ, HDR ਆਰਟ ਬੋਲਡ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦਾ HDR ਆਰਟ ਇੰਬੋਸਡ। ਤੁਹਾਨੂੰ ਮੈਂ ਇੱਕ ਇਮੇਜ ਕਲਿੱਕ ਕਰਕੇ ਦਿਖਾ ਦਿੰਦਾ, ਇਹਨੇ ਫੋਕਸ ਕੀਤਾ। ਆਹ ਤੁਹਾਡੀ ਫਾਈਨਲ ਇਮੇਜ ਆਉਂਦੀ ਹੈ, ਠੀਕ ਹੈ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਇਹਦੇ ਮੈਨਿਊ ਦੇ ਵਿੱਚ ਕੀ ਤੁਹਾਨੂੰ ਮਿਲਦਾ। ਮੈਨਿਊ ਦਾ ਬਟਨ ਕਲਿੱਕ ਕੀਤਾ, ਸ਼ੂਟਿੰਗ ਸੈਟਿੰਗ, ਠੀਕ ਹੈ। ਆਟੋ ਫੋਕਸ ਤੁਸੀਂ ਕਿਵੇਂ ਰੱਖਣਾ ਚਾਹੁੰਦੇ ਹੋ, ਇਹ ਮਤਲਬ ਤੁਹਾਡੀ ਜਿਹੜਾ L+ ਟਰੈਕਿੰਗ ਹੈ, ਇਹ ਲਾਈਵ ਟਰੈਕਿੰਗ ਹੈ, ਤੁਹਾਡੀ ਆਈ ਡਿਟੈਕਟ ਕਰਦਾ, ਇਹ ਸਪੋਰਟ ਆਟੋ ਫੋਕਸ ਹੋ ਗਿਆ, ਇਹ 1 ਪੁਆਇੰਟ ਆਟੋ ਫੋਕਸ ਹੋ ਗਿਆ, ਇਹ ਆਟੋ ਫੋਕਸ
ਜ਼ੋਨ ਹੋ ਗਿਆ, ਮਤਲਬ ਕਿ ਇਸ 'ਚ ਇੱਕ ਬਾਕਸ ਬਣਿਆ ਆ ਜਾਂਦਾ। ਤੁਹਾਨੂੰ ਮੈਂ ਇੱਕ ਵਾਰ ਕਰਕੇ ਦਿਖਾ ਦਿੰਦਾ, ਜਿਵੇਂ ਉਹਨਾਂ ਤੁਸੀਂ ਦੇਖ ਰਹੇ ਹੋ ਬਾਕਸ ਬਣਿਆ ਆ ਗਿਆ। ਇਹ ਉਸ ਬਾਕਸ ਦੇ ਵਿੱਚ ਹੀ ਮਤਲਬ ਜਿਹੜੀ ਫੋਟੋ ਹੈ ਆਪਣੀ ਉਹਨੂੰ ਫੋਕਸ ਕਰੂਗਾ। ਆਟੋ ਫੋਕਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਆਈ ਡਿਟੈਕਸ਼ਨ ਆਟੋ ਫੋਕਸ। ਇਹ ਇਨੇਬਲ ਰੱਖਣਾ ਤੁਸੀਂ ਸਾਰਿਆਂ ਨੇ ਜਦ ਆਪਾਂ ਪੋਰਟਰੇਟ ਵਗੈਰਾ ਲੈਂਦੇ ਹਾਂ। ਇਹ ਆਈ ਨੂੰ ਡਿਟੈਕਟ ਕਰਦਾ ਜਿਹਦੇ ਨਾਲ ਆਪਣੀ ਪਿਕਚਰ ਸ਼ਾਰਪ ਆਉਂਦੀ ਹੈ। ਇਹ ਆ ਗਿਆ ਜੀ ਕੰਟੀਨਿਊਸ ਆਟੋ ਫੋਕਸ। ਇਹਦੇ ਵਿੱਚ ਆਪਣਾ ਜਿਹੜਾ ਕੈਮਰਾ ਕੰਟੀਨਿਊਸ ਫੋਕਸ ਕਰੀ ਜਾਂਦਾ ਜਿੰਨੀ ਵਾਰ ਤੱਕ ਆਪਾਂ ਸ਼ਟਰ ਮਤਲਬ ਫੋਟੋ ਖਿੱਚਣ ਵਾਸਤੇ ਸ਼ਟਰ ਦਬਾਉਂਦੇ ਨਹੀਂ। ਇਹ ਆਪਣਾ ਹੋ ਗਿਆ ਜੀ ਆਟੋ ਫੋਕਸ ਅਸਿਸਟ ਬੀਮ ਫਾਇਰਿੰਗ ਹੋ ਗਈ, ਮੈਨੂਅਲ ਫੋਕਸ ਹੋ ਗਿਆ। ਮੈਨੂਅਲ ਫੋਕਸ ਨਹੀਂ ਸੋਰੀ, ਇਹ ਆਪਾਂ ਜਿਹੜੀ ਚੀਜ਼ 'ਤੇ ਫੋਕਸ ਕਰ ਰਹੇ ਹੁੰਦੇ ਹਾਂ ਉੱਥੇ ਤੁਹਾਨੂੰ ਕਲਰਸ ਦਿਖਦੇ ਨੇ ਇਹਦੇ ਵਿੱਚ। ਅਤੇ ਇਹ ਆ ਗਈ ਆਪਣੀ ਇਮੇਜ ਕੁਆਲਿਟੀ ਕਿ ਤੁਸੀਂ ਕਿਹੜੀ ਕੁਆਲਿਟੀ ਰੱਖਣਾ ਚਾਹੁੰਦੇ ਹੋ। ਹਜੇ ਮੈਂ ਆਟੋ ਮੋਡ 'ਤੇ ਤਾਂ ਜੇ ਪੈਗ ਦਿਖਾ ਰਿਹਾ, ਇਹ ਜੇ ਪੈਗ ਹੈ। ਇਹ ਥੋੜ੍ਹੀ ਜਿਹੀ ਘੱਟ ਜਾਂਦੀ ਹੈ ਕੁਆਲਿਟੀ, ਪਰ ਹੁੰਦੀ ਜੇ ਪੈਗ ਹੈ। ਇਹ ਮੀਡੀਅਮ ਐਵੇਂ ਕਰਕੇ ਅੱਗੇ ਅੱਗੇ, ਇਹ ਅੱਡ ਅੱਡ ਫੋਰਮੈਟ ਨੇ, ਠੀਕ ਹੈ। ਇਹ ਆਪਣਾ ਉਹੀ ਰੇਸ਼ੀਓ ਆ ਗਿਆ ਇਮੇਜ ਦਾ ਰੇਸ਼ੀਓ। ਇਮੇਜ ਰਿਵਿਊ ਮਤਲਬ ਜਾਂ ਇਮੇਜ ਖਿੱਚਦੇ ਹੋ ਤੁਸੀਂ, ਆਪਣੀ ਕਲਿੱਕ ਕੀਤੀ ਉਸ ਤੋਂ ਬਾਅਦ ਕਿੰਨੀ ਦੇਰ ਰੱਖਣੀ ਹੈ। ਮੈਂ ਹੋਲਡ 'ਤੇ ਰੱਖੀ ਹੋਈ, ਹੋਲਡ 'ਤੇ ਰੱਖੋ, ਸ਼ਟਰ ਬਟਨ ਦੁਬਾਰਾ ਦਬਾਉਂਦੇ ਹੋ, ਆਪਣੇ ਆਪ ਇਮੇਜ ਚਲੇ ਜਾਂਦੀ ਹੈ। ਉਸ ਤੋਂ ਬਾਅਦ ਆ ਜਾਂਦਾ ਰਿਲੀਜ਼ ਸ਼ਟਰ ਵਿਦਆਊਟ ਕਾਰਡ, ਕਿ ਆਪਣੇ ਮੈਮਰੀ ਕਾਰਡ ਨਾ ਹੋਵੇ ਤਾਂ ਵੀ ਫੋਟੋ ਕਲਿੱਕ ਹੋ ਜਾਂਦੀ ਹੈ, ਪਰ ਉਹ ਸੇਫ ਤਾਂ ਕਿੱਥੇ ਹੋਣੀ ਹੈ ਕਿਉਂਕਿ ਮੈਮਰੀ ਕਾਰਡ ਤਾਂ ਹੋਊਗਾ ਨਹੀਂ। ਇਹ ਉਸ ਵਾਸਤੇ ਹੁੰਦਾ, ਇਹਨੂੰ ਵੀ ਔਫ ਹੀ ਰੱਖੋ। ਇਹ ਆ ਗਿਆ ਜੀ ਆਪਣਾ ਫਲੈਸ਼ ਕੰਟਰੋਲ। ਜਦ ਆਪਾਂ ਫਲੈਸ਼ ਅਪ ਕਰਦੇ ਹਾਂ ਤਾਂ ਇਹਦੇ ਵਿੱਚ ਆਪਾਂ ਦੇਖਣਾ ਕਿ ਇਹਨੂੰ ਆਟੋ 'ਤੇ ਰੱਖਣਾ ਕਿ ਹਮੇਸ਼ਾ ਔਨ ਹੀ ਰੱਖਣੀ ਹੈ ਫਲੈਸ਼। ਬਟ ਤੁਹਾਨੂੰ ਮੈਨੂਅਲੀ ਉੱਪਰੋਂ ਤੁਹਾਨੂੰ ਦਿਖਾ ਦਿੰਦਾ, ਇਹ ਆਪਣੇ ਆਪ ਕਰਨੀ ਪੈਣੀ ਹੈ ਫਲੈਸ਼ ਉੱਪਰ ਨੀਚੇ। ਇਹ ਆ ਗਿਆ ਜੀ ਆਪਣਾ ਡਰਾਈਵ ਮੋਡ, ਜਿਹੜਾ ਮੈਂ ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ ਕਿ ਤੁਸੀਂ ਕੰਟੀਨਿਊਸ ਸ਼ਾਰਟਸ ਲੈਣੇ ਆ ਜਾਂ ਜਿਵੇਂ ਵੀ ਸੈਲਫ ਟਾਈਮਰ ਲਾਉਣਾ, ਇਹ ਉਹਦੇ ਵਾਸਤੇ ਹੁੰਦਾ ਮੋਡ ਸਾਰਾ। ਉਸ ਤੋਂ ਅਗਲਾ ਆ ਜਾਂਦਾ ਜੀ ਟੱਚ ਸ਼ਟਰ, ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਜਿੱਥੇ ਟੱਚ ਕਰੋਗੇ ਉੱਥੇ ਇਹਨੇ ਫੋਕਸ ਕਰ ਲੈਣਾ। ਇਹ ਉਹੀ ਚੀਜ਼ ਹੈ, ਇਹ ਡਿਸੇਬਲ ਕੀਤੀ ਹੋਈ, ਬਟ ਤੁਸੀਂ ਇਹ ਸਕਰੀਨ 'ਤੇ ਕਲਿੱਕ ਕਰਦੇ ਹੋ ਆਪਣੇ ਆਪ ਇਨੇਬਲ ਹੋ ਜਾਂਦੀ ਹੈ। ਉੱਪਰ ਆਪਸ਼ਨ ਆ ਜਾਂਦਾ ਆਫ ਦਾ, ਉੱਧਰੋਂ ਆਫ ਹੋ ਜਾਂਦੀ ਹੈ। ਲਓ ਜੀ ਅੱਜ ਦਾ ਆਪਣਾ ਆਟੋ ਮੋਡ ਦੇ ਵਿੱਚ ਤਿੰਨੋਂ ਚੀਜ਼ਾਂ ਕਵਰ ਹੋ ਗਈਆਂ। ਕ੍ਰੀਏਟਿਵ ਫਿਲਟਰ ਵੀ ਕਵਰ ਹੋ ਗਏ, ਆਪਣਾ ਆਟੋ ਵੀ ਕਵਰ ਹੋ ਗਿਆ। ਆਟੋ ਮੈਂ ਪਿਛਲੀ ਵੀਡੀਓ ਦੇ ਵਿੱਚ ਕਵਰ ਕਰਤਾ ਸੀਗਾ, ਅਤੇ ਜਿਹੜੇ ਬਾਕੀ ਦੋ ਮੋਡ ਨੇ ਆਟੋਮੈਟਿਕ ਚੱਲਦੇ ਨੇ ਜਿਹ 'ਚ ਆਪਾਂ ਨੂੰ ਫਿਲਟਰ ਵਗੈਰਾ ਮਿਲਦੇ ਆ, ਉਹ ਇਸ ਵੀਡੀਓ ਦੇ ਵਿੱਚ ਮੈਂ ਕਵਰ ਕਰਤਾ। ਅਤੇ ਹੁਣ ਜਿਹੜੀ ਮੇਨ ਮੁੱਦੇ ਦੀ ਗੱਲ ਹੈ, ਮਤਲਬ ਮੇਨ ਪੁਆਇੰਟ, ਤੁਹਾਨੂੰ ਮੈਂ ਵੀਡੀਓ ਦੀ ਸਟਾਰਟਿੰਗ 'ਚ ਕਿਹਾ ਸੀ ਇਮੇਜ ਸਟੈਬਲਾਈਜੇਸ਼ਨ, ਤੁਹਾਨੂੰ ਉਸਦਾ ਮੈਂ ਦਿਖਾਊਂਗਾ ਕੀ ਨੁਕਸਾਨ ਹੈ ਇੱਕ ਸਭ ਤੋਂ ਵੱਡਾ। ਆ ਜੀ ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਦੀ, ਜਿਹੜਾ ਆਪਣਾ ਮੇਨ ਪੁਆਇੰਟ ਹੈ ਇਮੇਜ ਸਟੈਬਲਾਈਜੇਸ਼ਨ ਦਾ। ਬਹੁਤ ਵਧੀਆ ਵੀਡੀਓ ਵਾਸਤੇ ਕੈਮਰਾ, ਮੈਂ ਮਾੜਾ ਨਹੀਂ ਕਹਿੰਦਾ, ਬਟ ਜਿਹੜਾ ਮੈਨੂੰ ਇਹਦੇ ਮਾਈਨਸ ਪੁਆਇੰਟ ਲੱਗਿਆ ਉਹ ਮੈਂ ਮੇਰਾ ਸ਼ੇਅਰ ਕਰਨਾ ਤੁਹਾਡੇ ਨਾਲ ਹੱਕ ਹੈ। ਹੁਣ ਇਸਦਾ ਦੇਖੋ ਜੀ, ਤੁਹਾਨੂੰ ਮੈਂ ਦਿਖਾਉਂਦਾ ਇਮੇਜ ਸਟੈਬਲਾਈਜੇਸ਼ਨ ਦਾ। ਇਮੇਜ ਸਟੈਬਲਾਈਜੇਸ਼ਨ 'ਚ ਆਪਾਂ ਗਏ, ਆਹ ਸੀ ਆਪਸ਼ਨ, ਮੈਂ ਔਫ ਕੀਤਾ ਹੋਇਆ। ਤੁਸੀਂ ਇੱਕ ਵਾਰ ਇਮੇਜ ਦੁਬਾਰਾ ਦੇਖ ਲਓ, ਇਹ ਫਰੇਮ ਹੈ ਆਪਣਾ, ਠੀਕ ਹੈ। ਆਪਾਂ ਇਮੇਜ ਸਟੈਬਲਾਈਜੇਸ਼ਨ ਜਦ ਕਰਦੇ ਹਾਂ, ਫੁੱਲ ਕਰਤਾ, ਉਹ ਦੇਖੋ ਕਰੋਪ ਹੋ ਜਾਂਦੀ ਹੈ, ਇਹਦੇ ਵਿੱਚ ਹੋ ਰਹੀ ਹੈ ਕਰੋਪ। ਇਹ ਮੈਨੂੰ ਸਭ ਤੋਂ ਵੱਡਾ ਇਹਦਾ ਨੁਕਸਾਨ ਲੱਗਿਆ ਜਿਹੜਾ ਕਿ ਇਮੇਜ ਸਟੈਬਲਾਈਜੇਸ਼ਨ ਦੇ ਵਿੱਚ ਹੈਗਾ। ਕਈਆਂ ਵਾਸਤੇ ਠੀਕ ਵੀ ਹੈ, ਇਮੇਜ ਸਟੈਬਲਾਈਜੇਸ਼ਨ ਜ਼ਰੂਰੀ ਵੀ ਹੈ, ਬਟ ਮੈਨੂੰ ਇਹ ਬਹੁਤ ਵੱਡਾ ਮਾਈਨਸ ਪੁਆਇੰਟ ਇਹਦਾ ਲੱਗਿਆ। ਬਾਕੀ ਓਵਰਆਲ ਵੀਡੀਓ ਵਾਸਤੇ ਬਹੁਤ ਵਧੀਆ ਕੈਮਰਾ। ਨਾਲੇ ਮੈਂ ਸਾਰਿਆਂ ਨੂੰ ਇੱਕ ਹੋਰ ਸਲਾਹ ਦਊਂਗਾ, ਜੇ ਕੋਈ ਆਪਣੀ ਵੀਡੀਓਜ਼ ਬਣਾਉਣਾ ਚਾਹੁੰਦਾ, ਜ਼ਰੂਰੀ ਨਹੀਂ ਕਿ 50mm ਲੈਂਸ ਲੈਣਾ ਤੁਸੀਂ, 1080 ਆਉਂਦਾ ਲੈਂਸ, ਬਹੁਤ ਵਾਈਡ ਐਂਗਲ ਹੁੰਦਾ, ਬਹੁਤ ਵਧੀਆ ਲੈਂਸ ਹੈ, ਉਹ ਲੈਂਸ ਯੂਜ਼ ਕਰੋ, ਕੈਨਨ ਦਾ ਹੀ ਲਓ, STM ਹੈ ਉਹ। ਅਤੇ ਜਿਹੜੇ ਆਪਣੇ ਬਾਕੀ ਮੋਡ ਰਹਿ ਗਏ, ਇਹ ਤੁਸੀਂ ਦੇਖ ਰਹੇ ਹੋਗੇ MAV TV P, ਇਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਵਰ ਕਰਾਂਗੇ। ਨਾਲੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਵੀ ਦੱਸੂੰ, ਕਿਉਂਕਿ ਜਦ ਆਪਾਂ ਮੈਨੂਅਲ 'ਚ ਜਾਂਦੇ ਹਾਂ ਥੋੜ੍ਹੀ ਜਿਹੀ ਮੈਨਿਊ ਦੇ ਵਿੱਚ ਸੈਟਿੰਗਸ ਚੇਂਜ ਹੋ ਜਾਂਦੀਆਂ ਨੇ, ਉਹ ਵੀ ਮੈਂ ਤੁਹਾਨੂੰ ਦੱਸੂਂਗਾ ਸਾਰੀ, ਕਿਉਂਕਿ ਨਹੀਂ ਵੀਡੀਓ ਬਹੁਤ ਵੱਡੀ ਹੋ ਜਾਣੀ ਹੈ ਜੀ।
ਤਾਂ ਹੀ ਮੈਂ ਇਹਦੀ ਸੀਰੀਜ਼ ਬਣਾਈ ਹੈ, ਇੱਕ ਇੱਕ ਕਰਕੇ ਚੀਜ਼ ਕਲੀਅਰ ਕਰੂੰਗਾ। ਬਾਕੀ ਤੁਸੀਂ ਨੈਕਸਟ ਵੀਡੀਓ ਦੇਖਿਓ, ਉਸ ਦੇ ਵਿੱਚ ਤੁਹਾਨੂੰ ਆਹ ਵੀ ਚੀਜ਼ਾਂ ਕਲੀਅਰ ਹੋਣਗੀਆਂ। ਓਕੇ, ਆਈ ਹੋਪ ਗਾਇਸ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ, ਕੁਛ ਨਾ ਕੁਛ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੋ। ਜੇ ਮੇਰੇ ਤੋਂ ਵੀ ਗਲਤੀ ਕੋਈ ਹੋਈ ਹੈ, ਪਲੀਜ਼ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸੋ, ਮੈਂ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੂੰ। ਐਂਡ ਸੈਕਿੰਡਲੀ, ਤੁਹਾਡੀ ਕੋਈ ਕੁਐਰੀਜ਼ ਹੈ, ਕੋਈ ਤੁਹਾਨੂੰ ਪ੍ਰੋਬਲਮ ਹੈ DSLR ਦੇ ਰਿਲੇਟਡ, ਉਹ ਮੈਨੂੰ ਤੁਸੀਂ ਜ਼ਰੂਰ ਕਮੈਂਟ ਦੇ ਵਿੱਚ ਆਪਣਾ ਕਰੋ। ਉਹਦੀ ਮੈਂ ਜਿੰਨਾ ਹੋ ਸਕਿਆ ਮੇਰੇ ਤੋਂ ਸਹੀ, ਜਿਵੇਂ ਮੈਂ ਹਰ ਵੀਡੀਓ 'ਚ ਕਹਿੰਦਾ, ਉਨਾ ਮੈਂ ਤੁਹਾਨੂੰ ਸਹੀ ਉਹਦਾ ਆਨਸਰ ਦਊਂਗਾ। ਠੀਕ ਹੈ ਜੀ, ਆਪਾਂ ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਐਂਡ ਐਟ ਲਾਸਟ, ਸਤਿ ਸ਼੍ਰੀ ਅਕਾਲ ਜੀ।